ਜੀ ਮੈਂ ਤੁਹਾਡਾ ਆਪਣਾ ਜਸਪ੍ਰੀਤ ਸਿੰਘ ਸਿਆਸ ਫਿਟਨੈਸ ਪੁਆਇੰਟ ਤੋਂ ਅੱਜ ਫਿਰ ਇੱਕ ਨਿੱਕੀ ਜੀ ਹੈਲਥ ਪ੍ਰੋਬਲਮ ਨੂੰ ਜਿਹਦਾ ਸੋਲੂਸ਼ਨ ਅਸੀਂ ਆਪਣੇ ਕਿਚਨ 'ਚੋਂ ਹੀ ਕਰ ਸਕਦੇ ਹਾਂ ਉਹ ਤੁਹਾਨੂੰ ਦੱਸਣ ਜਾ ਰਿਹਾ। ਜਿਵੇਂ ਕਿ ਆਪਣੀ ਫੈਮਲੀਜ਼ ਦੇ ਅੰਦਰ ਕਈਆਂ ਨੂੰ ਇੱਕ ਪ੍ਰੋਬਲਮ ਹੁੰਦੀ ਹੈ ਕਿ ਕੁਝ ਵੀ ਖਾਣਾ ਪੀਣਾ ਖਾਂਦੇ ਆ ਤੇ ਉਹਨਾਂ ਨੂੰ ਇੱਕ ਸਟਮਕ ਦੇ ਅੰਦਰ ਈਚਿੰਗ ਜਾਂ ਪੇਨ ਇੱਦਾਂ ਦਾ ਫੀਲ ਆਉਣ ਲੱਗ ਪੈਂਦਾ ਹੈ। ਉਹਨਾਂ ਨੂੰ ਇੱਦਾਂ ਲੱਗਦਾ ਕਿ ਸਾਨੂੰ ਹੁਣ ਫਿਰ ਫਰੈਸ਼ ਹੋਣ ਜਾਣਾ ਪਊਗਾ ਤੇ ਉਹਦਾ ਇੱਕ ਬਹੁਤ ਹੀ ਸੌਖਾ ਤੇ ਘਰੇਲੂ ਨੁਸਖਾ ਲੈ ਕੇ ਆਏ ਆ ਜਿਹਦੇ ਅੰਦਰ ਕੁਝ ਵੀ ਮਿਹਨਤ ਨਹੀਂ ਕਰਨੀ, ਕੁਝ ਪਕਾਣਾ ਨਹੀਂ, ਕੁਝ ਨਹੀਂ। ਸਿਰਫ 2 ਚਮਚ ਦਹੀਂ ਦੇ ਲੈਣੇ ਨੇ, 5 ਪੱਤੇ ਕੜੀ ਪੱਤੇ ਦੇ ਲੈਣੇ ਨੇ ਔਰ 1 ਚੁਟਕੀ ਉਹਦੇ ਅੰਦਰ ਹਲਦੀ ਪਾਉਣੀ ਹੈ। ਉਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਨਾ ਹੈ। ਮਿਕਸ ਕਰਨ ਤੋਂ ਬਾਅਦ ਉਹਨੂੰ ਅਸੀਂ ਮਿਡ ਮਾਰਨਿੰਗ ਲਾਈਕ 10-11 ਵਜੇ ਦੇ ਰਾਊਂਡ ਉਹਨੂੰ ਆਪਾਂ ਲਿਕ ਕਰਨਾ ਹੈ, ਲਿਕ ਲਾਈਕ ਚਟਣਾ ਹੈ। 5 ਤੋਂ 6 ਦਿਨ ਜਦੋਂ ਅਸੀਂ ਇਹ ਰੈਗੂਲਰ ਕਰਾਂਗੇ ਤੇ ਅਸੀਂ ਜਿਹੜੀ ਸਾਡੇ ਸਟਮਕ ਦੀ ਇਹ ਪ੍ਰੋਬਲਮ ਹੈ ਅਸੀਂ ਉਹਦੇ ਤੋਂ ਬਚ ਸਕਦੇ ਹਾਂ। ਸੋ ਐਵੇਂ ਦੀਆਂ ਹੋਰ ਵੀਡੀਓਜ਼ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਥੈਂਕ ਯੂ।